जी, एक बार फिर थोड़ी सारे का बहुत ही निघा स्वागत करते हैं थोड़ी अपने शो गुड मॉर्निंग पंजाबी जी। मैं हाँ संदीप कौर, रेडियो मिर्ची 1310 और रेडियो पंजाब जी ते पूरे कैलिफोर्निया दे विच वख वख स्टेशन दे जरिए फ्रेजनो बेकर्सफील्ड बे एरिया दे विच और पूरी दुनिया दे विच ऐप डाउनलोड करके तुसीं साडे नाल जुड़ जाने हो, सांझ पा लैंदे हो। ऑफ द ईयर तुहाडियां कॉल्स जिहड़ियां ने ओह प्रोग्राम च आ रहियां सीगियां, सो तुसीं प्रोग्राम नूं बड़ा पसंद करदे हो, इसलिए तुहाडा असीं बहुत धन्नवाद करदे हां। तुहाडी फीडबैक सानूं मिलदी है और खास तौर पर जो सवाल जवाब वाला असी सिलसिला लैके हाजिर होंने हों, उसमें भी तुसी बड़ा पसंद करते हो और सेहत नाल संबंधित कदे भी असी गल करिए प्रोग्राम चे तां ओ भी तुहानू चंगी लगती है। सो बहुत शुक्रिया इस फीडबैक के लिए। और एक सवाल अज साडे इक स्रोते दे कोलो बिल्कुल सानू मिलिया है, वो आप कोशिश करांगे कि साडे एक्सपर्ट जो साडे नाल जुड़ते ने असी उन्हां तो कोशिश करिए कि उसका जवाब जरा सानू मिल सके। सो अज साडे नाल हमेशा की तरह मैडम अनीता प्रीत कौर जी जुड़ चुके ने। बिल्कुल डाइट सानू किदां दी लैनी चाहीदी आ, किवें दी होनी चाहीदी आ, किन्नी कु होनी चाहीदी आ, इस संबंधी हमेशा ही सानू जागरूक करते रहिंदे ने अपनियां गल्लां दे नाल, अपनी जानकारी दे नाल, ते अज भी बिल्कुल साडे नाल जुड़ चुके ने। सब तो पहला ते अनीता प्रीत मैम बहुत बहुत स्वागत जी जी आया नू। हाँ जी, सत श्री अकाल जी संदीप जी, थैंक यू। ते अजकल तुसी किस तरह चल रहे तुहाडा? बिल्कुल ठीक है, अजकल तुसी कैनेडा दियां हवावां लै रहे हो ठंडियां ठंडियां, सो किदां दा माहौल पहला तां कैनेडा दा दसो जी। बहुत अच्छा लग रहा है जी, इत्थे बड़ा अच्छा मौसम चल रहा है, लेता बहुत वधिया फ्रेश एयर अच्छा लग रहा है जी। हाँ जी बिल्कुल। सो बड़े खूबसूरत मुल्क ने और खूबसूरत मुल्क दियां कह लो कि मौसम दे मिजाज भी जड़ा बड़ा प्यारा होंदा, ते इस सब दे चलदे चलदे ना हुण कोशिश साडी हुंदी है जी, साडी कोशिश ये हुंदी है कि सेहत नाल जुड़ियां गल्लां जिहड़ियां तुहाडे कोलों पुछियां जाण। और अज असीं इक विशा लैके आए हां जिहदे विच कि साडी जिहड़ी हल्की जी भुख हुंदी आ, कदे कदे असीं सवेरे खाने तों बाद जां दुपहर दे खाने तों बाद महसूस करदे हां, तां उस दौरान ना असीं कदे नमकीन लै लैंदे हां, कदे बिस्किट हो गया या तले भुने जिहड़े स्नैक्स हुंदे ने, चिप्स, चॉकलेट, कैंडीज, होर पता नहीं किन्ना कुछ जिहड़ा साडे आस पास हुंदा असीं उह खा लैंदे हां। इहदे नाल भुख तां साडी शांत हो जांदी आ, पर जिहड़ा खाणा है इसदे नाल वजन जिहड़ा साडा वेट है उह भी वध सकदा है, और वजन वधेगा तां फिर सेहत नाल संबंधित बीमारियां भी वधणगियां। सो जेकर उह भुख लगदी आ तां इस दौरान सानूं किद्दां दे स्नैक्स अपनी डेली लाइफ दे विच शामिल करने चाहीदे ने जिन्हां दे नाल साडी ਭੁੱਖ ਵੀ ਸ਼ਾਂਤ ਹੋ ਜੇ ਤੇ ਸਾਡੀ ਹੈਲਥ ਵੀ ਜਿਹੜੀ ਆ ਉਹ ਵਧੀਆ ਬਣੀ ਰਹੇ। ਸੋ ਅਨੀਤਾ ਮੈਮ ਕੀ ਕਹੋਗੇ ਤੁਸੀਂ? ਹਾਂਜੀ ਬਿਲਕੁਲ, ਜਿਹੜੀ ਸਨੈਕਿੰਗ ਹੈ ਉਹ ਅਸੀਂ ਯੂਜੂਲੀ ਬਿਟਵੀਨ ਆਵਰ ਰੈਗੂਲਰ ਮੀਲਸ ਕਰਦੇ ਹਾਂ, ਤੇ ਉਹਦਾ ਮਕਸਦ ਵੀ ਇਹੀ ਹੁੰਦਾ ਕਿ ਸਾਨੂੰ ਭੁੱਖ ਲੱਗ ਰਹੀ ਹੁੰਦੀ ਹੈ। ਕਈ ਵਾਰ ਅਸੀਂ ਸੋਸ਼ਲ ਕੋਜ਼ਿਸ ਕਰਕੇ ਵੀ ਕਰਦੇ ਹਾਂ, ਕੋਈ ਪਾਰਟੀ ਹੈ, ਕੋਈ ਆਫੀਸ਼ੀਅਲ ਮੀਟਿੰਗਸ ਚੱਲ ਰਹੀਆਂ, ਉਹਨਾਂ ਵਿੱਚ ਸਾਨੂੰ ਸਨੈਕਸ ਸਰਵ ਹੋ ਰਹੇ ਹੈ, ਅਵੇਲੇਬਿਲਿਟੀ ਦੀ ਗੱਲ ਵੀ ਹੈ, ਜੇ ਤੁਹਾਨੂੰ ਕੁਛ ਫੂਡ ਅਵੇਲੇਬਲ ਹੈ ਆਪਾਂ ਵਿੱਚ ਇਨ ਬਿਟਵੀਨ ਖਾ ਵੀ ਲੈਂਦੇ ਹਾਂ। ਐਕਚੁਲੀ ਨਾ ਸਨੈਕਿੰਗ ਦੇ ਦੋ ਥੋਟਸ ਹੈ, ਇੱਕ ਥੋਟ ਤਾਂ ਕਹਿੰਦਾ ਵੀ ਸਾਨੂੰ ਰਿਸਟ੍ਰਿਕਟ ਰੱਖਣਾ ਚਾਹੀਦਾ ਟੂ 3 ਮੇਨ ਮੀਲਸ ਹੈ ਜੀ, ਮੋਰਨਿੰਗ ਬ੍ਰੇਕਫਾਸਟ ਹੋ ਗਿਆ, ਲੰਚ ਐਂਡ ਡਿਨਰ, ਇਨ ਬਿਟਵੀਨ ਅਸੀਂ ਜੇ ਕਰਦੇ ਹਾਂ ਫੂਡ ਇਨਟੇਕ ਕਰਦੇ ਹਾਂ ਤਾਂ ਉਹਦੇ ਨਾਲ ਸਾਡਾ ਵੇਟ ਐਡ ਔਨ ਹੁੰਦਾ। ਦੂਸਰਾ ਥੋਟ ਹੈਗਾ ਕਿ ਸਾਨੂੰ ਰੈਗੂਲਰ ਮੀਲਸ ਛੋਟੇ ਛੋਟੇ ਲੈਣੇ ਚਾਹੀਦੇ ਹੈ, ਉਹਦੇ ਨਾਲ ਸਾਡਾ ਮੈਟਾਬੋਲਿਕ ਰੇਟ ਵੱਧਦਾ ਹੈ, ਤੇ ਉਹਦੇ ਨਾਲ ਸਾਡਾ ਨਿਊਟ੍ਰੀਐਂਟ ਵੀ ਜਿਹੜੀਆਂ ਕਮੀਆਂ ਰਹਿ ਜਾਂਦੀਆਂ ਉਹ ਅਸੀਂ ਪੂਰੀਆਂ ਕਰ ਸਕਦੇ ਹਾਂ ਜੇ ਅਸੀਂ ਫ੍ਰੀਕੁਐਂਟਲੀ ਮੋਰ ਮੀਲਸ ਲਵਾਂਗੇ। ਸੋ ਆਪਣੇ ਆਪਣੇ ਥੋਟਸ ਹੈ, ਤੇ ਹਰ ਇੱਕ ਦਾ ਆਪਣਾ ਆਪਣੀ ਬੋਡੀ ਹੁੰਦੀ ਹੈ, ਹਰ ਇੱਕ ਨੇ ਆਪਣੇ ਸਟਾਈਲ ਨਾਲ ਅਡੋਪਟ ਕਰਨਾ ਹੈ। ਬਟ ਆਫਕੋਰਸ ਜੇ ਅਸੀਂ ਸਨੈਕਿੰਗ ਕਰਨੀ ਹੈ ਔਰ ਸਾਨੂੰ ਭੁੱਖ ਵੀ ਲੱਗਦੀ ਹੈ, ਜਿਸ ਤਰ੍ਹਾਂ ਹੁਣ ਮੌਸਮ ਦੇ ਮੁਤਾਬਿਕ ਜਾਂ ਤੁਹਾਡੀ ਜਿਸ ਤਰ੍ਹਾਂ ਦੀ ਐਕਟੀਵਿਟੀ ਹੈ ਤੁਹਾਨੂੰ ਭੁੱਖ ਲੱਗਦੀ ਹੈ, ਤਾਂ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਸਨੈਕਸ ਜੋ ਵੀ ਲੈ ਰਹੇ ਇਨ ਬਿਟਵੀਨ ਅਵਰ ਰੈਗੂਲਰ ਮੀਲਸ ਉਹ ਹੈਲਦੀ ਹੋਣ, ਉਹ ਨਿਊਟ੍ਰੀਨ ਡੈਂਸ ਹੋਣ, ਕੈਲੋਰੀਜ਼ ਨਾ ਹੋਣ, ਨਿਊਟ੍ਰੀਨ ਡੈਂਸ ਹੋਣ, ਉਹਨਾਂ ਵਿੱਚ ਹਾਈ ਫਾਈਬਰ ਹੋਵੇ, ਪ੍ਰੋਟੀਨਸ ਜਾਣ, ਵਿਟਾਮਿਨਸ ਜਾਣ, ਮਿਨਰਲਸ ਜਾਣ, ਮੀਨਸ ਕਾਰਬੋਹਾਈਡਰੇਟ ਡੈਂਸ ਨਾ ਹੋਣ, ਹੈ ਨਾ, ਪਰ ਭੁੱਖ ਵੀ ਮਿਟਾਉਣ।
ਸੋ ਕੋਸ਼ਿਸ਼ ਸਾਨੂੰ ਕਰਨੀ ਚਾਹੀਦੀ ਹੈ ਸਨੈਕਿੰਗ ਜਦੋਂ ਵੀ ਕਰੀਏ ਇਨ ਬਿਟਵੀਨ, ਕਿ ਥੋੜ੍ਹਾ ਜਿਹਾ ਆਪਾਂ ਕੰਟਰੋਲ ਕਰਕੇ ਆਪਣੀ ਪਹਿਲੀ ਹੀ ਪਲੈਨਿੰਗ ਰੱਖੀਏ ਵੀ ਮੈਂ ਇਨ ਬਿਟਵੀਨ 11 ਵਜੇ ਇਹ ਲੈਣਾ, ਸ਼ਾਮ ਨੂੰ 4 ਵਜੇ ਮੈਂ ਕੁਛ ਪਲੈਨਿੰਗ ਜੇ ਕਰਕੇ ਲਵਾਂਗੇ ਤਾਂ ਅਸੀਂ ਡੈਫੀਨੇਟਲੀ ਨਿਊਟ੍ਰੀਸ਼ੀਅਸ ਫੂਡ ਖਾ ਸਕਾਂਗੇ, ਹੈ ਨਾ, ਸਨੈਕ ਲੈ ਸਕਾਂਗੇ। ਜੇ ਅਸੀਂ ਜੋ ਅਵੇਲੇਬਲ ਮਿਲ ਗਿਆ, ਫਿਰ ਅਵੇਲੇਬਿਲਿਟੀ ਤਾਂ ਮਾਰਕੀਟ ਇਜ਼ ਫੁੱਲ ਆਫ ਲਵਲੀ ਡਿਲੀਸ਼ੀਅਸ ਫੂਡਸ, ਹੈ ਨਾ, ਟੈਂਪਟਿੰਗ ਫੂਡਸ ਬਹੁਤ ਅਵੇਲੇਬਲ ਹੈ, ਖਾਸ ਕਰਕੇ ਬਾਹਰ ਤਾਂ ਬਹੁਤ ਹੀ ਜ਼ਿਆਦਾ, ਹੈ ਨਾ, ਤੇ ਪ੍ਰੋਸੈਸਡ ਫੂਡਸ ਵੀ ਬਹੁਤ ਮਿਲ ਜਾਂਦੇ ਹੈ, ਬਰਗਰਸ ਹੋ ਗਏ, ਚਿਪਸ, ਫਿੰਗਰ ਚਿਪਸ ਹੋ ਗਏ, ਹੈ ਨਾ, ਸੋ ਬਹੁਤ ਕੁਛ ਬੈਵਰੇਜਿਸ ਬਹੁਤ ਮਿਲ ਜਾਂਦੀ ਹੈ। ਸੋ ਇੱਥੇ ਸਨੈਕਿੰਗ ਜੇ ਹੈਲਦੀ ਕਰਨੀ ਹੈ ਤਾਂ ਤੁਹਾਨੂੰ ਥੋੜ੍ਹੀ ਜਿਹੀ ਆਪਣੀ ਪਹਿਲੇ ਹੀ ਪਲੈਨਿੰਗ ਕਰਕੇ ਰੱਖਣੀ ਪੈਣੀ ਹੈ। ਹੁਣ ਸਨੈਕਸ ਵਿੱਚ ਆਪਾਂ ਬਹੁਤ ਕੁਛ ਕਰ ਸਕਦੇ ਹਾਂ, ਇੱਕ ਬੋਇਲਡ ਐਗ ਹੀ ਲੈ ਲਈਏ ਵਿਦ ਬਲੈਕ ਪੈਪਰ ਐਂਡ ਥੋੜਾ ਸਾਲ, ਦੈਟ ਇਜ਼ ਏ ਹੈਲਦੀ ਸਨੈਕ, ਪ੍ਰੋਟੀਨ ਮਿਲ ਰਹੀਆਂ ਸਾਨੂੰ ਉਸ ਤੋਂ। ਮਖਾਨੇ ਬੜੇ ਅੱਜ ਕੱਲ੍ਹ ਇਨ ਹੈ, ਫੋਕਸਟੇਲ ਨਟਸ ਕਹਿੰਦੇ ਆ, ਫੋਕਸਟੇਲ ਨਟਸ, ਹੈ ਨਾ, ਤੇ ਇਹ ਬੜੇ ਹੈਲਦੀ ਹੈ। ਇਹਨਾਂ ਨੂੰ ਚਾਹੇ ਤੁਸੀਂ ਸਿੰਪਲੀ ਰੋਸਟ ਕਰਕੇ ਹਲਕਾ ਜਿਹਾ ਸੋਲਟ ਐਂਡ ਪੈਪਰ ਪਾ ਲਓ, ਹੈ ਨਾ, ਉਹ ਵੀ ਡਿਲੀਸ਼ੀਅਸ ਲੱਗਦਾ। ਜੇ ਇਹਨਾਂ ਦੇ ਉੱਪਰ ਤੁਸੀਂ ਥੋੜ੍ਹੀ ਜਿਹੀ ਪੁਦੀਨੇ ਦੀ ਚਟਨੀ ਪਾ ਲਓ, ਅਨੀਅਨਸ, ਕਕੰਬਰਸ ਵਗੈਰਾ ਨਾਲ ਕੱਟ ਕੇ ਲੈ ਲਓ, ਤੇ ਬੜਾ ਹੀ ਡਿਲੀਸ਼ੀਅਸ ਯਮੀ ਸਨੈਕ ਬਣ ਜਾਂਦਾ, ਹੈ ਨਾ। ਸੋ ਜਿਸ ਤਰ੍ਹਾਂ ਕੋਟੇਜ ਪਨੀਰ ਬੜਾ ਈਜ਼ਲੀ ਅਵੇਲੇਬਲ ਹੈ, ਉਹਨੂੰ ਤੁਸੀਂ ਮਿਕਸ ਕਰ ਲਓ ਵਿਦ ਪਾਈਨ ਐਪਲ, ਅਗੇਨ ਬੜਾ ਨਿਊਟ੍ਰੀਸ਼ੀਅਸ, ਪ੍ਰੋਟੀਨ ਦਾ ਅੱਛੀ ਮਿਲ ਰਿਹਾ, ਨਾਲ ਪਾਈਨਐਪਲ ਜਾ ਰਿਹਾ, ਤੁਹਾਨੂੰ ਵਿਟਾਮਿਨਸ ਮਿਨਰਲਸ ਤੇ ਨਾਲ ਹੈਲਦੀ ਸਨੈਕ ਬਣ ਗਿਆ। ਤੁਸੀਂ ਮਿਕਸਚਰ ਵੀ ਬਣਾ ਸਕਦੇ ਹੋ ਆਪਣਾ, ਜਿਸ ਤਰ੍ਹਾਂ ਰੋਸਟਡ ਪੰਪਕਿਨ ਸੀਡਸ ਹੋ ਗਏ, ਪੁੱਜੇ ਹੋਏ ਚਿਕ ਪੀਸ ਪਾ ਲਓ, ਸੋਇਆਬੀਨਸ ਪੁੱਜੇ ਹੋਏ ਪਾ ਲਓ, ਹੈ ਨਾ, ਸੌਗੀ ਥੋੜ੍ਹੀ ਪਾ ਲਓ, ਕਰੇਨਬੈਰੀਜ ਪਾ ਲਓ, ਅਤੇ ਉਹ ਆਪਣਾ ਮਿਕਸਚਰ ਬਣਾ ਕੇ ਰੱਖ ਲਓ, ਲਾਈਕ ਯੂ ਕੈਨ ਹੈਵ ਇਟ ਇਨ ਬਿਟਵੀਨ ਦਾ ਮੀਲ ਜਦੋਂ ਤੁਹਾਨੂੰ ਭੁੱਖ ਲੱਗੇ, ਅਤੇ ਉਹਦੇ ਨਾਲ ਇਸੇ ਬਹਾਨੇ ਤੁਹਾਡੇ ਸਾਰੇ ਨਟਸ ਵਗੈਰਾ ਵੀ ਜਾ ਸਕਦੇ ਆ, ਹੈ ਨਾ, ਬਦਾਮ, ਕਾਜੂ, ਪੰਪਕਿਨ ਸੀਡਸ, ਡਿਫਰੈਂਟ, ਕਿਉਂਕਿ ਸੀਡਸ ਬਹੁਤ ਹੈਲਦੀ ਹੈ, ਬਹੁਤ ਇਨ ਹੈ, ਨਿਊਟ੍ਰੀਸ਼ਨਿਸ ਬਹੁਤ ਫੋਕਸ ਕਰ ਰਹੇ ਕਿ ਸਾਨੂੰ ਸੀਡਸ ਵੀ ਐਡ ਕਰਨੇ ਚਾਹੀਦੇ ਹੈ, ਮਗਜ਼ ਵਗੈਰਾ ਆਪਾਂ ਕਹਿੰਦੇ ਨਾ, ਪੰਪਕਿਨ ਸੀਡਸ ਹੋ ਗਏ, ਹੈ ਨਾ, ਉਹ ਸਾਰੇ ਸੀਡਸ। ਹਾਂਜੀ, ਘਰ ਵਿੱਚ ਦਹੀਂ ਹੁੰਦੀ ਹੈ, ਯੋਗੈਟ, ਹੈ ਨਾ, ਉਹਨਾਂ ਵਿੱਚ ਵੀ ਆਪਾਂ ਫਰੂਟਸ ਮਿਕਸ ਕਰਕੇ ਲੈ ਸਕਦੇ ਹਾਂ ਵਿਦਆਊਟ ਐਡਿੰਗ ਐਨੀ ਸ਼ੂਗਰ, ਬਨਾਨਾ ਨਾਲ ਆਲਮੰਡਸ ਲੈ ਲਓ। ਅੱਛਾ, ਫਰੂਟ ਚਾਟਸ ਬਣਾ ਸਕਦੇ ਹਾਂ, ਜਿਸ ਤਰ੍ਹਾਂ ਐਡਵਾਂਸ ਹੀ ਆਪਣੇ ਨਾਲ ਬਣਾ ਕੇ ਲੈ ਗਏ, ਜੇ ਤੁਸੀਂ ਵਰਕਿੰਗ ਹੈਗੇ ਹੋ, ਫਰੂਟ ਚਾਟਸ ਵੀ ਬੜੇ ਗੁੱਡ ਵੇ ਆਫ, ਕਿ ਫਰੂਟਸ ਵੀ ਸਾਰੇ ਚਲੇ ਜਾਣਗੇ। ਜੇ ਹਾਊਸ ਵਾਈਫਸ ਹੈ, ਦੇ ਕੈਨ ਮੇਕ ਦੈਮ ਫੋਰ ਦੈਮਸੈਲਵਸ, ਦਹੀਂ ਪੱਲੇ ਹੋ ਗਏ, ਇਡਲੀਜ਼ ਹੈ ਘਰ ਵਿੱਚ ਬਣਾ ਸਕਦੇ ਹੋ, ਸਾਬੂਦਾਨੇ ਦੀ ਖਿਚੜੀ ਹੈ, ਹੈ ਨਾ, ਇਹ ਸਾਰੀਆਂ ਬੜੀਆਂ, ਸਾਬੂਦਾਨੇ ਦੀ ਖਿਚੜੀ ਵੀ ਤੁਸੀਂ ਬਹੁਤ ਸਾਰੀਆਂ ਵੇਜਿਸ ਪਾ ਕੇ ਬਹੁਤ ਹੈਲਦੀ ਬਣਾ ਲਓ, ਜਦੋਂ ਤੁਹਾਨੂੰ ਭੁੱਖ ਲੱਗੇ ਤੁਸੀਂ ਥੋੜ੍ਹਾ ਆਪਣੇ ਲਈ ਗਰਮ ਕਰੋ ਇੱਕ ਬਾਊਲ ਐਂਡ ਯੂ ਕੈਨ ਹੈਵ ਇਟ। ਸਪਰਾਊਟਸ ਹੈਗੇ ਹੈ, ਸਪਰਾਊਟਸ ਤੁਸੀਂ ਰਾਤ ਨੂੰ 20-48 ਆਵਰਸ ਵਿੱਚ ਉਹ ਬਣਾ ਕੇ ਆਪਣੇ ਲਈ ਸੈਲਡਸ ਬਣਾ ਕੇ ਲੈ ਕੇ ਜਾ ਸਕਦੇ ਹੋ। ਸਪਰਾਊਟਸ ਆਰ ਗੁੱਡ ਸੋਰਸ ਆਫ ਵਿਟਾਮਿਨ ਬੀ ਕੰਪਲੈਕਸ ਵਿਟਾਮਿਨਸ ਹੈ ਜੀ। ਪੋਹਾ ਇੱਕ ਬੜਾ ਹੀ ਇਨ ਹੈ, ਪੋਹਾ ਨੂੰ ਆਪਾਂ ਐਜ ਬ੍ਰੇਕਫਾਸਟ ਮੀਲ ਵੀ ਬਣਾ ਸਕਦੇ ਹਾਂ, ਹੈ ਨਾ ਜੀ, ਤੇ ਤੁਸੀਂ ਐਜ ਸਨੈਕ ਵੀ ਯੂਜ਼ ਕਰ ਸਕਦੇ ਹੋ। ਬ੍ਰੈਡ ਇਜ਼ ਵੈਰੀ ਗੁੱਡ ਸੋਰਸ, ਹੈ ਨਾ, ਤੁਸੀਂ ਬ੍ਰੈਡ ਨੂੰ ਬਹੁਤ ਅੱਛੀ ਤਰ੍ਹਾਂ ਯੂਜ਼ ਕਰ ਸਕਦੇ ਹੋ, ਵਿਦ ਪੀਨਟ ਬਟਰ ਲੈ ਲਓ, ਵਿਦ ਸੈਲਡਸ ਲੈ ਲਓ, ਖੀਰਾ ਕੱਟ ਕੇ ਪਾ ਲਓ, ਟੋਮੈਟੋਜ਼ ਪਾ ਲਓ ਸਲਾਈਸਿਸ, ਹੈ ਨਾ, ਸਾਰੇ ਇਹ ਹੈਲਦੀ ਸੋਰਸਿਸ ਆਫ ਸਨੈਕਸ ਹੈ। ਜਿਸ ਤਰ੍ਹਾਂ ਵੀ ਤੁਸੀਂ ਟਾਈਮ ਦੀ ਅਵੇਲੇਬਿਲਿਟੀ ਹੋਏ ਤੁਹਾਡੇ ਕੋਲ, ਹੈ ਨਾ, ਐਂਡ ਜੋ ਤੁਹਾਡੇ ਕੋਲ ਅਵੇਲੇਬਿਲਿਟੀ ਹੋਏ, ਲੈਟਸ ਸੈਲਡਸ ਕਿੰਨੇ ਟੇਸਟੀ ਵਿਦ ਸੀਡਸ, ਹੈਮ ਸੀਡਸ ਪਾ ਲਓ, ਵਿੱਚ ਪਨੀਰ ਦੇ ਟੁਕੜੇ ਪਾ ਲਓ, ਐਵੋਕਾਡੋਸ ਕੱਟ ਕੇ ਪਾ ਲਓ, ਆਵੋਕਾਡੋ ਐਜ਼ ਇਟ ਇਜ਼ ਹੀ ਖਾਓ ਤੇ ਉਹ ਇਟਸ ਏ ਹੈਲਦੀ ਸੋਰਸ ਆਫ ਓਮੇਗਾ 3, ਆਪਾਂ ਨੇ ਪਿਛਲੀ ਵਾਰ ਵੀ ਉਹਤੇ ਕਾਫੀ ਗੱਲ ਕੀਤੀ ਸੀ ਓਮੇਗਾ 3s ਤੇ। ਬਿਲਕੁਲ, ਤੇ ਸੂਜੀ ਦਾ ਉਪਮਾ ਹੈ, ਉਹ ਤੁਸੀਂ ਘਰ ਬਣਾ ਕੇ ਆਪਣੇ ਨਾਲ ਕੈਰੀ ਕਰ ਸਕਦੇ ਹੋ। ਸੋ ਇਟ ਡਿਪੈਂਡ, ਸਨੈਕਿੰਗ ਤਾਂ ਬਹੁਤ ਹੀ ਵਰਾਇਟੀ ਹੈ, ਸਨੈਕਿੰਗ ਇਜ਼ ਅ ਵੈਰੀ ਇੰਟਰਸਟਿੰਗ ਥਿੰਗ, ਇਟ ਐਡਸ ਕਲਰ ਟੂ ਯੋਰ ਮੀਲਸ, ਹੈ ਨਾ, ਜੇ ਆਪਾਂ ਰਿਸਟ੍ਰਿਕਟ ਕਰਦੇ ਹਾਂ 3 meals ਤਾਂ ਕੁਛ ਕੁ ਨਾ ਕੁਛ ਮਿਸ ਹੁੰਦਾ, ਬਟ ਆਫਕੋਰਸ ਤੁਹਾਡੀ ਬੋਡੀ ਕਿਸ ਤਰ੍ਹਾਂ ਅਡੈਪਟ ਕਰਦੀ ਹੈ, ਵੈਦਰ ਯੂ ਆਰ ਏ ਪਰਸਨ ਹੂ ਪ੍ਰੈਫਰਸ ਕਿ 3 meals ਮਿਲ ਜਾਣ ਬਸ, ਹੈ ਨਾ ਜੀ,
ਮਤਲਬ ਤੁਹਾਨੂੰ ਲੋੜ ਨਹੀਂ ਮਹਿਸੂਸ ਹੁੰਦੀ। ਕਈ ਹੁੰਦੇ ਦੇ ਕੈ ਨੋਟ ਈਟ ਵਨ ਬਿਗ ਮੀਲ ਐਟ ਵਨ ਗੋ, ਤਾਂ ਉਹਨਾਂ ਨੂੰ ਥੋੜਾ ਥੋੜਾ ਵਿੱਚੋਂ ਵਿੱਚੋਂ ਲਾਈਕ ਕੁਛ ਮਿਲਦਾ ਰਹੇ ਤਾਂ ਉਹ ਠੀਕ ਰਹਿੰਦਾ ਹੈ ਨਾ। ਸੋ ਹਰੇਕ ਦੀ ਆਪਣਾ ਆਪਣਾ, ਹਾਂਜੀ, ਸੋ ਇਹ ਤਾਂ ਜਿਸ ਤਰ੍ਹਾਂ ਮਰਜ਼ੀ ਤੁਸੀਂ ਅਡੈਪਟ ਕਰ ਲਓ, ਬਸ ਇਹ ਫੋਕਸ ਰੱਖਣਾ ਚਾਹੀਦਾ ਕਿ ਪ੍ਰੈਫਰੇਬਲੀ ਅਵੋਇਡ ਦੋਸ ਪ੍ਰੋਸੈਸਡ ਸਨੈਕਸ, ਹਾਂਜੀ, ਫਰਾਈਡ ਜ਼ਿਆਦਾ, ਜਿਹੜੇ ਫਰਾਈਡ ਹੈ ਜਿਹਨਾਂ ਵਿੱਚ ਜ਼ਿਆਦਾ ਪ੍ਰੀਜ਼ਰਵੇਟਿਵਸ ਐਂਡ ਸਾਲਟ ਜ਼ਿਆਦਾ ਹੋਏ, ਪ੍ਰੈਫਰ ਇਹ ਕਰਨਾ ਚਾਹੀਦਾ ਕਿ ਫਰੈਸ਼ ਸਨੈਕਸ ਜਿੰਨਾ ਕੁ ਤੁਸੀਂ ਬਣਾ ਸਕੋ ਆਪਣੇ ਨਾਲ ਕੈਰੀ ਕਰ ਸਕਦੇ ਹੋ। ਹਾਂਜੀ, ਅੱਜ ਕੱਲ੍ਹ ਅਨੀਤਾ ਮੈਮ ਬਹੁਤ ਸਾਰੇ ਲੋਕ ਆਪਣੀ ਡਾਇਟ ਨੂੰ ਲੈ ਕੇ ਬੜੇ ਕੋਨਸ਼ੀਅਸ ਹੋ ਗਏ ਨੇ, ਔਰ ਖਾਸ ਤੌਰ 'ਤੇ ਵੇਟ ਸਾਡਾ ਨਾ ਵਧੇ, ਤਾਂ ਉਹਦੇ ਲਈ ਇਹ ਵੀ ਹੁੰਦਾ ਕਿ ਵੀ ਭੁੱਖ ਵੀ ਮਿਟ ਜੇ ਅਤੇ ਵੇਟ ਵੀ ਨਾ ਵਧੇ, ਤਾਂ ਉਹਦੇ 'ਚ ਮੈਨੂੰ ਲੱਗਦਾ ਕਿ ਜਿੰਨੀਆਂ ਗੱਲਾਂ ਤੁਸੀਂ ਦੱਸੀਆਂ ਨੇ ਸਾਨੂੰ, ਇੱਕ ਵਾਰੀ ਮੈਂ ਰਿਪੀਟ ਕਰ ਦੇਵਾਂ, ਜਿਵੇਂ ਮੈਮ ਨੇ ਕਿਹਾ ਕਿ ਜਿਹੜੇ ਸੀਡਸ ਨੇ ਜਾਂ ਸੁੱਕੇ ਮੇਵੇ ਨੇ ਉਹਨਾਂ ਨੂੰ ਤੁਸੀਂ ਆਪਣੀ ਡਾਇਟ ਦੇ ਵਿੱਚ ਸ਼ਾਮਿਲ ਕਰੋ। ਮਖਾਣਿਆਂ ਦਾ ਕਹਿੰਦੇ ਬਹੁਤ ਵਧੀਆ ਫਾਈਬਰ ਵੀ ਹੁੰਦਾ, ਕੈਲਸ਼ੀਅਮ ਵੀ ਹੁੰਦਾ, ਬਹੁਤ ਕੁਛ ਇਹਦੇ ਵਿੱਚ, ਖਾਣੇ ਦੇ ਵਿੱਚ ਵੀ ਬੜੇ ਸਵਾਦ ਹੁੰਦੇ ਨੇ, ਔਰ ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਤੋਂ ਨਿਜਾਤ ਮਿਲਦੀ ਹੈ। ਹਰੀਆਂ ਸਬਜ਼ੀਆਂ ਦੇ ਬਾਰੇ ਤੁਸੀਂ ਗੱਲ ਕੀਤੀ ਆ, ਸੈਲਡ ਦੇ ਬਾਰੇ ਗੱਲ ਕੀਤੀ ਹੈ, ਔਰ ਮੌਸਮੀ ਫਲ, ਹਾਂਜੀ, ਲੈਟਸ, ਹਾਂਜੀ, ਮੌਸਮੀ ਫਲ ਦੇ ਬਾਰੇ ਗੱਲ ਕੀਤੀ, ਜੋ ਤੁਹਾਡੇ ਕੋਲ ਕੋਈ ਫਰੂਟ ਆ ਤਾਂ ਉਹ ਤੁਸੀਂ ਦਹੀਂ ਦੇ ਵਿੱਚ ਪਾ ਕੇ ਕੱਟ ਕੇ ਜਾਂ ਉੱਦਾਂ ਵੀ ਤੁਸੀਂ ਖਾ ਸਕਦੇ ਹੋ, ਸੋ ਉਹ ਵੀ ਇੱਕ ਤਰ੍ਹਾਂ ਨਾਲ ਸਨੈਕ ਹੈ। ਇਸ ਤੋਂ ਇਲਾਵਾ ਤੁਸੀਂ ਗੱਲ ਕੀਤੀ ਐਗਸ ਦੇ ਬਾਰੇ, ਜੋ ਕਿ ਮੈਨੂੰ ਲੱਗਦਾ ਕਿ ਬੜੇ ਪੋਸ਼ਕ ਤੱਤਾਂ ਦੇ ਨਾਲ ਭਰਪੂਰ ਹੁੰਦੇ ਨੇ, ਔਰ ਇਸ ਤੋਂ ਇਲਾਵਾ ਪੀਨਟ ਬਟਰ, ਹਾਂਜੀ ਹਾਂਜੀ, ਪੀਨਟ ਬਟਰ ਜਿਹੜਾ ਐਗ ਦੇ ਬਾਰੇ ਹੈ ਨਾ ਜੀ, ਐਗ ਦੇ ਬਾਰੇ ਹੈ ਕਿ ਜਿਹੜਾ ਉਹਦੇ ਵਿੱਚ ਪ੍ਰੋਟੀਨ ਹੁੰਦਾ ਨਾ, ਉਹ 100% ਯੂਟੀਲਾਈਜ਼ ਹੋ ਜਾਂਦਾ ਬੋਡੀ ਵਿੱਚ। ਸੋ ਤੁਸੀਂ ਐਗ ਇਜ਼ ਐਨ ਬਹੁਤ ਇੰਟਰਸਟਿੰਗ ਵੇ ਨਾਲ, ਜੇ ਤੁਸੀਂ ਐਗੀਟੇਰੀਅਨ ਹੋ ਤਾਂ ਤੁਸੀਂ ਬੜੇ ਡਿਫਰੈਂਟ ਸਟਾਈਲਸ ਨਾਲ ਬਣਾ ਸਕਦੇ ਹੋ, ਬੋਇਲਡ ਕਰ ਲਿਆ, ਪੋਚ ਕਰ ਲਿਆ, ਹੈ ਨਾ, ਓਮਲੇਟਸ ਬਣਾ ਲਏ, ਓਮਲੇਟਸ ਵਿੱਚ ਵੈਜੀਟੇਬਲਸ ਪਾ ਲਏ, ਸੋ ਬਹੁਤ ਇੰਟਰਸਟਿੰਗ ਵੇ ਨਾਲ ਯੂ ਕੈਨ ਯੂਜ਼ ਯੋਰ ਐਗਸ। ਹਾਂਜੀ, ਓਕੇ, ਹੁਣ ਅਸੀਂ ਇੱਥੇ ਉਹਨਾਂ ਲੋਕਾਂ ਦੇ ਬਾਰੇ ਵੀ ਅਨੀਤਾ ਮੈਮ ਗੱਲ ਕਰਨਾ ਚਾਹਾਂਗੇ, ਮਾਫੀ ਚਾਹੂੰਗੀ, ਜਿਹੜੇ ਲੋਕ ਡਾਇਬਟੀਜ਼ ਨੇ ਜਾਂ ਜਿਹਨਾਂ ਨੂੰ ਬਲੱਡ ਪ੍ਰੈਸ਼ਰ ਹੈ ਜਾਂ ਹੋਰ ਕੋਈ ਸਿਹਤ ਨਾਲ ਸੰਬੰਧਿਤ ਕੋਈ ਪ੍ਰੋਬਲਮ ਹੈ, ਕਿ ਉਹ ਲੋਕ ਵੀ ਇਹਨਾਂ ਚੀਜ਼ਾਂ ਨੂੰ ਲੈਣ ਜਾਂ ਇਸ ਤੋਂ ਇਹਨਾਂ ਨੂੰ ਲੈਣ ਤੋਂ ਪਹਿਲਾਂ ਸਲਾਹ ਡਾਕਟਰ ਦੀ ਲਿੱਤੀ ਜਾ ਸਕੇ, ਜਾਂ ਤੁਸੀਂ ਕੀ ਸੁਜੈਸਟ ਕਰੋਗੇ? ਦੇਖੋ ਜੀ, ਮੇਨ ਥਿੰਗ ਤਾਂ ਇਹ ਹੈ, ਜਿਹੜੇ ਹਾਈਪਰਟੈਂਸਿਵ ਹੈ ਉਹਨਾਂ ਨੇ ਸਾਲਟ ਅਤੇ ਫੈਟ ਦੇ ਰਿਸਟ੍ਰਿਕਟ ਰੱਖਣੀ ਹੈ। ਡਾਇਬਟੀਜ਼ ਨੂੰ ਵੀ ਸਾਲਟ, ਸ਼ੂਗਰ, ਫੈਟਸ ਆਪਣਾ ਰਿਸਟ੍ਰਿਕਟ ਰੱਖਣਾ ਹੈ, ਕਿਉਂਕਿ ਡਾਇਬਟੀਜ਼ ਐਂਡ ਹਾਈਪਰਟੈਂਸ਼ਨ ਇਕੱਠੇ ਜਾਂਦੇ ਹੈ, ਹੈ ਨਾ ਜੀ, ਅਤੇ ਇਫ ਯੂਅਰ ਡਾਇਬਿਟਿਕ ਨੈਚੁਰਲੀ ਟਾਈਮ ਨਾਲ ਸਮੇਂ ਨਾਲ ਹਾਈਪਰਟੈਂਸਿਵ ਵੀ ਹੋ ਗਏ, ਹਾਈਪਰਟੈਂਸਿਵ ਹੋ ਤਾਂ ਡਾਇਬੀ, ਆਈ ਮੀਨ ਇਹ ਤੁਹਾਡੇ ਲਾਈਫ ਸਟਾਈਲਸ ਹੈ, ਹੈ ਨਾ, ਡਿਜ਼ੀਜ਼ਿਸ, ਅਤੇ ਸਾਨੂੰ ਇਹ ਧਿਆਨ ਰੱਖਣਾ ਕਿ ਅਸੀਂ ਸਨੈਕਸ, ਮੈਂ ਉਹੀ ਸਾਰੇ ਦੱਸ ਰਹੀ ਸੀਗੀ ਜਿਹੜੇ ਸਾਨੂੰ ਕੰਟਰੋਲਡ, ਮਤਲਬ ਜੇ ਅਸੀਂ ਯੋਗਰਟ ਵਿੱਚ ਫਰੂਟਸ ਪਾ ਰਹੇ ਹਾਂ ਤਾਂ ਵਿਦਆਊਟ ਸ਼ੂਗਰ ਲੈਣੇ ਆ, ਹੈ ਨਾ ਜੀ, ਫਰੂਟਸ ਕਿਹੜੇ ਪਾਣੇ ਆ, ਐਪਲਸ ਖਾ ਲਓ, ਹੈ ਨਾ, ਥੋੜੇ ਥੋੜੇ ਪਾਣੇ ਆ, ਤੁਸੀਂ ਕਿਹੜਾ ਕੋਈ ਇੱਕ ਹਿਊਜ ਬਾਊਲ, ਯੂ ਆਰ ਜਸਟ ਟੇਕਿੰਗ ਲਿਟਲ ਬਾਊਲਸ, ਲਿਟਲ ਸਨੈਕਿੰਗ, ਮਤਲਬ ਤਾਂ ਜੋ ਤੁਹਾਡੀ ਜਿਹੜੀ ਹੰਗਰ ਹੈ, ਕਿਉਂਕਿ ਡਾਇਬਿਟੀਜ਼ ਨੂੰ, ਡਾਇਬਿਟਿਕ ਪੇਸ਼ੈਂਟਸ ਨੂੰ ਤਾਂ ਵੈਸੇ ਵੀ ਥੋੜਾ ਥੋੜਾ ਖਾਂਦੇ ਰਹਿਣਾ ਚਾਹੀਦਾ, ਹੈ ਨਾ ਜੀ, ਉਹਨਾਂ ਲਈ ਤਾਂ ਬਹੁਤ ਅਸੈਂਸ਼ਲ ਹੁੰਦਾ, ਹਾਂ, ਉਹਨਾਂ ਨੂੰ ਤਾਂ ਦੇ ਸ਼ੁਡ ਕੀਪ ਔਨ ਰੈਗੂਲਰਲੀ ਟੇਕਿੰਗ, ਅਤੇ ਜਿਸ ਤਰ੍ਹਾਂ ਮਿਕਸਚਰ ਆਫ ਨਟਸ ਹੈ ਬਣਾ ਕੇ ਰੱਖਣ ਆਪਣੇ ਨੇ, ਔਰ ਵਿਦਆਊਟ ਸਾਲਟ ਹੋਏ, ਵਿਦਆਊਟ ਫੈਟ ਹੋਏ, ਰੋਸਟ ਕਰਕੇ, ਮਖਾਨਾਸ ਬੜੇ ਆਈਡੀਅਲ ਹੈ ਫਾਰ ਹਾਈਪਰਟੈਂਸਿਵ ਐਸ ਵੈਲ ਐਸ ਫਾਰ ਡਾਇਬੀਟਿਕਸ, ਹੈ ਨਾ, ਅਤੇ ਜਿਸ ਤਰ੍ਹਾਂ ਸੂਜੀ, ਸੂਜੀ ਦਾ ਕੁਛ ਬਣਾ ਕੇ ਰੱਖ ਲੈਣ, ਉਪਮਾ ਬਣਾ ਕੇ ਰੱਖ ਲੈਣ, ਆਪਣੀ ਲਈ ਲੈਟਸ ਦੇ ਸੈਲਡਸ ਬਣਾ ਕੇ ਰੱਖਣ, ਦੇ ਆਰ ਵੈਰੀ ਹੈਲਦੀ, ਸਪਰਾਊਟਸ, ਸਪਰਾਊਟਸ ਆਰ ਵੈਰੀ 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 ਗੁੱਡ ਬਿਕੋਜ਼ ਸੋਰਸ ਆਫ ਇੱਕ ਗੱਲ ਹੋਰ ਪੁੱਛਣਾ ਚਾਹਾਂਗੇ ਤੁਹਾਡੇ ਕੋਲੋਂ, ਬਹੁਤ ਸਾਰੇ ਲੋਕ ਪਾਣੀ ਵੀ ਪੀਂਦੇ ਨੇ, ਬਹੁਤ ਵਧੀਆ ਗੱਲ ਹੈ ਕਿ ਪਾਣੀ ਪੀਣਾ ਸਿਹਤ ਲਈ ਬਹੁਤ ਵਧੀਆ ਗੱਲ ਆ, ਇਹ ਇੱਕ ਹੋਰ ਗੱਲ ਹੈ ਕਿ ਬਹੁਤ ਸਾਰੇ ਲੋਕ ਆਪਣੀ ਹੰਖਰ ਨੂੰ ਨਾ ਜੂਸ ਪੀ ਕੇ ਵੀ ਮਿਟਾਉਂਦੇ ਨੇ, ਤੁਹਾਨੂੰ ਕੀ ਲੱਗਦਾ ਕਿ ਜਿਹੜੇ ਫਲਾਂ ਦਾ ਰਸ ਹੈ ਜਾਂ ਜਿਹੜੇ ਇਹ ਸਹੀ ਹੈ ਲੈਣਾ ਜਾਂ ਨਹੀਂ? ਦੇਖੋ, ਇਫ ਯੂ ਆਰ ਨੋਟ ਡਾਇਬੀਟਿਕ, ਹੈ ਨਾ, ਐਂਡ ਤੁਸੀਂ ਫਿਜ਼ੀਕਲੀ ਵੀ ਐਕਟਿਵ ਹੈਗੇ ਹੋ, ਤਾਂ ਫਿਰ ਜਿਹੜੇ ਘਰ ਦੇ ਹੋਮ ਮੇਡ ਜੂਸਿਸ ਤਾਂ ਦੇ ਆਰ ਆਲਵੇਜ਼ ਗੁੱਡ, ਹੈ ਨਾ, ਬਟ ਜਿਹੜੇ ਟੈਟਰਾ ਪੈਕਸ ਹੈ ਉਹਨਾਂ ਵਿੱਚ ਪ੍ਰੀਜ਼ਰਵੇਟਿਵਸ ਵੀ ਹੈ, ਵਾਂਸ ਇਨ ਅ ਵਾਈਲ ਤੁਸੀਂ ਆਫਕੋਰਸ
ਕੋਰਸ ਲੈ ਸਕਦੇ ਹੋ ਜੀ ਯੂ ਆਰ ਥਰਸਟੀ ਤੁਸੀਂ ਸਮਟਾਈਮਸ ਤੁਹਾਨੂੰ ਐਪੇਟਾਈਟ ਇੰਪਰੂਵ ਕਰਨ ਲਈ ਵੀ ਤੁਹਾਨੂੰ ਲੋੜ ਹੁੰਦਾ ਕੋਈ ਜੂਸ ਔਰੇਂਜ ਜੂਸ ਵਗੈਰਾ ਲੈ ਲਓ ਹੈ ਨਾ ਬਟ ਨੋਟ ਐਵਰੀ ਡੇ ਆਈ ਵੋਂਟ ਸੇ ਕਿ ਆਪਾਂ ਨੂੰ ਐਵਰੀ ਡੇ ਵੀ ਸ਼ੁੱਡ ਟੇਕ ਦੀਜ ਸਿੰਥੈਟਿਕ ਜੂਸਿਸ ਨੈਚੁਰਲ ਜੂਸਿਸ ਤਾਂ ਆਫਕੋਰਸ ਤੁਸੀਂ ਲੈ ਸਕਦੇ ਹੋ ਬੀਟਰੂਟ ਜੂਸ ਹੋ ਗਿਆ ਟੋਮੈਟੋ ਪਾ ਲਿਆ ਕੈਰਟ ਪਾ ਲਿਆ ਨਥਿੰਗ ਲਾਈਕ ਇਟ ਨੈਚੁਰਲ ਜੂਸਿਸ ਆਰ ਗੁੱਡ ਸੋਰਸਿਸ ਆਫ ਮਲਟੀ ਵਾਈਟਾਮਿਨਸ ਯੂ ਨੋ ਐਂਟੀ ਆਕਸੀਡੈਂਟਸ ਐਂਡ ਵਾਈਟਾਮਿਨਸ ਹਾਂਜੀ ਇਹ ਸੱਚੀ ਬਹੁਤ ਹੀ ਵਧੀਆ ਇਨਫੋਰਮੇਸ਼ਨ ਹੈ ਅਤੇ ਮੈਨੂੰ ਲੱਗਦਾ ਕਿ ਸਾਡੇ ਸਰੋਤੇ ਜ਼ਰੂਰ ਇਸ ਗੱਲਬਾਤ ਨੂੰ ਪਸੰਦ ਕੀਤਾ ਹੋਏਗਾ ਅਤੇ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਹ ਜਿਹੜੀਆਂ ਛੋਟੀਆਂ ਛੋਟੀਆਂ ਭੁੱਖਾਂ ਨੇ ਹਲਕੀਆਂ ਹਲਕੀਆਂ ਭੁੱਖਾਂ ਨੇ ਇਹਨਾਂ ਨੂੰ ਮਿਟਾਉਣ ਦੇ ਲਈ ਇਹ ਵਾਲੇ ਜਿਹੜੇ ਸਨੈਕਸ ਅਗਰ ਤੁਸੀਂ ਐਡ ਔਨ ਕਰਦੇ ਹੋ ਆਪਣੀ ਡਾਇਟ ਦੇ ਵਿੱਚ ਤਾਂ ਇਹ ਬਹੁਤ ਵਧੀਆ ਵੀ ਰਹਿਣਗੇ ਹੈਲਥੀ ਵੀ ਤੁਸੀਂ ਰਹੋਗੇ ਅਤੇ ਨਾਲ ਨਾਲ ਸਰੀਰਕ ਤੌਰ ਦੇ ਉੱਤੇ ਨਾਲ ਨਾਲ ਸਾਡੇ ਮਨ ਦੀ ਜਿਹੜੀ ਇੱਕ ਭੁੱਖ ਹੁੰਦੀ ਹੈ ਨਾ ਉਹ ਵੀ ਮੈਨੂੰ ਲੱਗਦਾ ਹੈ ਮਿਟਾਓਗੇ ਕਿ ਹਾਂਜੀ ਕਈ ਵਾਰੀ ਐਸੀ ਸਾਨੂੰ ਫੀਲ ਹੁੰਦਾ ਭੁੱਖ ਲੱਗ ਰਹੀ ਹੈ ਅਤੇ ਕਈ ਵਾਰੀ ਬਿਨਾਂ ਭੁੱਖ ਤੋਂ ਵੀ ਇਨਸਾਨ ਜਿਹੜਾ ਕਈ ਵਾਰੀ ਅਸੀਂ ਕਹਿੰਦੇ ਕੋਈ ਭੁੱਖ ਨਹੀਂ ਲੱਗੀ ਚਲੋ ਸਾਹਮਣੇ ਪਈ ਹੈ ਚੀਜ਼ ਤੇ ਅਸੀਂ ਚੱਕ ਕੇ ਹੌਲੀ ਹੌਲੀ ਇੱਕ ਖਾਧੀ ਸਵਾਦ ਲੱਗੀ ਸਵਾਦ ਸਵਾਦ ਚ ਦੂਜੀ ਖਾ ਲਈ ਹਾਂਜੀ ਬਿਲਕੁਲ ਬਿਲਕੁਲ ਜਦੋਂ ਸਾਡਾ ਫਰਿੱਜ ਵਿੱਚ ਇੰਨਾ ਲੋਡਿਡ ਹੁੰਦਾ ਵਿਦ ਸੋ ਮੈਨੀ ਈਟੇਬਲਸ ਨਾ ਤੇ ਅਵੇਲੇਬਿਲਿਟੀ ਡੈਫੀਨੇਟਲੀ ਜੇ ਭੁੱਖ ਲੱਗੀ ਹੈ ਨਾ ਵੀ ਲੱਗੀ ਹੈ ਤਾਂ ਦਿਲ ਕਰਦਾ ਵੀ ਕੁਛ ਖਾ ਹੀ ਲਈਏ ਕੁਛ ਚੇਂਜ ਹੋ ਜੂਗੀ ਹੈ ਨਾ ਇਟਸ ਏ ਇੱਕ ਮੈਂਟਲ ਸੈਟਿਸਫੈਕਸ਼ਨ ਜਿਹਾ ਵੀ ਦਿੰਦੀ ਹੈ ਆਫਕੋਰਸ ਇਹ ਹੁੰਦਾ ਵੀ ਸਾਨੂੰ ਕੰਟਰੋਲ ਰੱਖਣਾ ਬਹੁਤ ਜ਼ਰੂਰੀ ਹੈ ਖਾਓ ਸਭ ਕੁਛ ਪਰ ਇਹ ਹੈ ਕਿ ਬੈਲੈਂਸ ਰੱਖ ਕੇ ਖਾਓ ਹਾਂਜੀ ਬਹੁਤ ਵਧੀਆ ਜੀ ਤੇ ਅਨੀਤਾ ਮੈਮ ਸਾਡੇ ਇੱਕ ਲਿਸਨਰ ਨੇ ਗਣੇਸ਼ ਜੀ ਸਨਹੋਜ਼ੇ ਤੋਂ ਉਹਨਾਂ ਦਾ ਅੱਜ ਇੱਕ ਸਵਾਲ ਜਿਹੜਾ ਉਹ ਆਇਆ ਹੈ ਅਤੇ ਉਹ ਤੁਹਾਡੇ ਲਈ ਹੈ ਅਤੇ ਤੁਸੀਂ ਦੱਸਿਓ ਉਹਨਾਂ ਨੇ ਮੈਨੂੰ ਪੁੱਛਿਆ ਸੀਗਾ ਕਿ ਵੀ ਮੇਰਾ ਜਿਹੜਾ ਫੂਡ ਡਾਈਜੈਸਟ ਹੈ ਨਾ ਉਹ ਨਹੀਂ ਹੁੰਦਾ ਸੋ ਮੋਸਟਲੀ ਕਹਿੰਦੇ ਕਿ ਜਿਹੜੇ ਲੂਜ਼ ਮੋਸ਼ਨਸ ਨੇ ਉਹ ਲੱਗੇ ਰਹਿੰਦੇ ਨੇ ਜੇ ਜਿਸ ਤਰ੍ਹਾਂ ਦਾ ਵੀ ਉਹ ਖਾਣਾ ਖਾਣ ਤਾਂ ਤੁਸੀਂ ਕੀ ਸੁਜੈਸਟ ਕਰੋਗੇ ਕਿ ਉਹਨਾਂ ਨੂੰ ਕੀ ਕਰਨਾ ਚਾਹੀਦਾ ਹਾਂਜੀ ਹਾਂਜੀ ਉਹਨਾਂ ਨੂੰ ਪ੍ਰੋਬਾਇਓਟਿਕਸ ਜਿਸ ਤਰ੍ਹਾਂ ਕਿ ਦਹੀਂ ਹੈ ਇੱਥੇ ਬਾਹਰ ਤਾਂ ਬਹੁਤ ਮਿਲ ਜਾਂਦੇ ਪ੍ਰੋਬਾਇਓਟਿਕਸ ਉਹ ਲੈਣੇ ਚਾਹੀਦੇ ਆ ਕਿਉਂਕਿ ਉਹਨਾਂ ਵਿੱਚ ਯੂਸਫੁਲ ਬੈਕਟੀਰੀਆ ਹੁੰਦਾ ਲੈਕਟੋ ਐਸਿਡੋ ਬੈਸੀਲਸ ਉਹਦੇ ਨਾਲ ਕੀ ਹੁੰਦਾ ਕਿ ਉਹ ਗੱਟ ਹੈਲਥ ਨੂੰ ਇੰਪਰੂਵ ਕਰਦਾ ਹੈ ਤੇ ਉਹਨਾਂ ਨੂੰ ਇਹੀ ਸੁਜੈਸਟ ਕਰਾਂਗੇ ਕਿ ਪ੍ਰੋਬਾਇਓਟਿਕਸ ਜ਼ਰੂਰ ਲੈਣ ਦਹੀਂ ਦਾ ਇਸਤੇਮਾਲ ਕਰਨ ਦਹੀਂ ਦਾ ਇਸਤੇਮਾਲ ਠੀਕ ਹਾਂ ਦਹੀਂ ਹੋ ਗਿਆ ਲੈਮਨ ਵਾਟਰ ਹੋ ਗਿਆ ਹਾਂਜੀ ਬਹੁਤ ਵਧੀਆ ਸੋ ਫਾਈਬਰ ਫਾਈਬਰ ਲੈਣ ਫਾਈਬਰ ਫਾਈਬਰ ਬਹੁਤ ਜ਼ਰੂਰੀ ਹੈ ਓਟਸ ਲੈਣ ਹਾਂਜੀ ਖਿਚੜੀ ਲੈਣ ਖਿਚੜੀ ਵਿੱਚ ਵੈਜੀਟੇਬਲਸ ਪਾ ਕੇ ਲੈਣ ਹਾਂਜੀ ਇਹ ਸਾਰੀ ਚੀਜ਼ਾਂ ਮਤਲਬ ਫਾਈਬਰ ਵੱਲ ਜ਼ਿਆਦਾ ਫੋਕਸ ਰੱਖਣ ਪ੍ਰੋਟੀਨ ਡਾਇਟ ਵੀ ਲੈਣ ਵਿਟਾਮਿਨ ਏ ਵਿਟਾਮਿਨਸ ਤੇ ਬਹੁਤ ਫੋਕਸ ਰੱਖਣ ਆਪਣਾ ਜੀ ਬਿਲਕੁਲ ਸੋ ਅਨੀਤਾ ਮੈਮ ਬਹੁਤ ਵਧੀਆ ਜਾਣਕਾਰੀ ਔਰ ਉਮੀਦ ਹੈ ਕਿ ਸਾਡੇ ਸਰੋਤਿਆਂ ਨੂੰ ਅੱਜ ਵੀ ਚੰਗੀ ਲੱਗੀ ਹੋਏਗੀ ਅਤੇ ਸਾਡੇ ਲਿਸਨਰਸ ਦਾ ਅਗਰ ਕੋਈ ਸਵਾਲ ਵੀ ਹੁੰਦਾ ਤਾਂ ਉਹ ਵੀ ਤੁਸੀਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ ਪ੍ਰੋਗਰਾਮ 'ਚ ਸੋ ਹਫ਼ਤੇ ਦੇ ਵਿੱਚ ਇੱਕ ਦਿਨ ਸਾਡੇ ਨਾਲ ਅਨੀਤਾ ਮੈਮ ਜੁੜਦੇ ਹੁੰਦੇ ਨੇ ਕਈ ਵਾਰੀ ਇੱਕ ਹਫ਼ਤੇ ਦੇ ਗੈਪ ਬਾਅਦ ਵੀ ਜੁੜਦੇ ਹੁੰਦੇ ਨੇ ਸੋ 468-934-1310 ਨੰਬਰ 'ਤੇ ਤੁਸੀਂ ਕਾਲ ਕਰਕੇ ਕੋਈ ਵੀ ਸਵਾਲ ਤੁਹਾਡੇ ਮਨ ਦੇ ਵਿੱਚ ਹੈ ਇਸ ਪ੍ਰੋਗਰਾਮ 'ਚ ਅਨੀਤਾ ਮੈਮ ਤੋਂ ਪੁੱਛਣਾ ਚਾਹੁੰਦੇ ਹੋ ਤਾਂ ਜ਼ਰੂਰ ਤੁਸੀਂ ਕਰ ਸਕਦੇ ਹੋ ਗੱਲਬਾਤ ਤੇ ਫਿਲਹਾਲ ਅਨੀਤਾ ਮੈਮ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਥੈਂਕ ਯੂ ਸੋ ਮਚ ਐਂਡ ਹੈਵ ਅ ਨਾਈਸ ਡੇ ਥੈਂਕ ਯੂ ਜੀ